अज तुहानू खेती दिखाण जा रहे हैं जिहड़ी हरी मिर्च की खेती हुंदी है, शिमला मिर्च की खेती हुंदी है, वह दिखाण जा रहे किद्दां हुंदी है उसके बारे दसांगे। लिविंग इंडिया लगातार प्रोग्राम दे विच दिखा रहा है कि किसान किद्दां दी खेती कर रहे, कि खेती कर रहे हैगे ने, तां वह अज तुहानू दिखाण जा रहा फिरोजपुर के सरहदी पिंडां दे विच, सरहदी इलाके दे विच। तां इत्थे जिहड़ी है हरी मिर्च ते शिमला मिर्च की भी खेती काफ़ी हुंदी है, तां इत्थों दूसरे राज्यों के जी इतों जाती हैगी है, तो काफ़ी मुनाफा जोड़ा किसान कमाते हैं। तो खेती होंगी कि भी अज तुम दसागे, पर तुम तस्वीर दिखा देना चाहते हैं। अज असी इतने पहुँचे है फिरोजपुर के, तो फिरोजपुर के जो असी गल करते हैं सरहदी पिंड जोड़े है उत्थे भी जी खेती है वह मिर्च की की जा रही हैगी है, हरी मिर्च की की जा रही है, लंबी मिर्च की, तो शिमला मिर्च की भी की जा रही है। तो फायदेमंद हैगी है खेती, तुसी देख सकते हैं ये लफाफे जड़े आ उपर चढ़ाए हुए हैं ताकि जड़ी है मिर्च है वह खराब ना हो सके, उसनू संभालन वास्ते जड़ा इसनू टक के जड़ा वह रखना पैंदा, बड़ी मेहनत भी लगती हैगी है, ता पर फायदेमंद धंधा हैगा, तुसी देख सकते हैं किसान मुनाफा कमा रहे हैगे है। तो इस दे बारे असी गलबात भी करांगे, पर तुसी देख सकते हो कि दूर तक असी नज़र मारीे तो दूर तक जड़ा नज़र यही आएंगे खेत, क्योंकि किसान इस चीज़ को लाहेवंद कह रहे हैं है, कि लाहेवंद धंधा है, कि होर किसानों भी इधर आना चाहिए है, उन्होंने एक साल के लख तो डेढ़ लख रुपया जोड़ा बचता है, ये गल कहनी हैगी है। तो फिरोजपुर के एरिए जो असी गल करते, चाहे ममदोट एरिए गल कर लिए, फिरोजपुर शहर के नाल लगते जोड़े पिंड है सरहदी इलाके की गल कर लिए, तो उस पास जोड़े किसान है जिहड़े शिमला मिर्च या मिर्च हरी मिर्च जिहड़ी है वह लगा रहे हैं, लाल मिर्च लगा रहे हैं, तो इसकी खेती की जा रही हैगी है, जिथे किसान झोने की खेती करते हैं, कणक की खेती करते हैं, है तो हूँ किसान जिहड़ा दूजे पास भी आ रहे हैगे है, क्योंकि नौजवान हैगे ने वह वख वख थावां ते जाके पुछते हैगे है, तो तकनीक जी अपना के जी वक् वक् तरह की खेती कर रहे हैं, तो मुनाफा भी कमा रहे हैं। तो लिविंग इंडिया लगातार तुहानू ये प्रोग्राम दे विच दिखा रहा है कि वक् वक् तरह की जी खेती है वह किसान करते हैं, वक् वक् किसानों ने असी गलबात करते हैं। तो अज असी फिरोजपुर के फिरोजपुर के वक् वक् पिंडां दे विच भी जाके तुहानू दिखावांगे, तो किसानों नाल भी गलबात कर रहे हैं कि कितनी कु लाहेवंद हैगी और कितना जी है इस हरी मिर्च की खेती की जाती हैगी है और किन्नी इस एरिए दे विच हुंदी है। तो साडे नाल किसान इत्थे मौजूद हैगे ने, की नाम है जी तुहाडा? सत श्री अकाल, मेरा नाम जगजीत सिंह है। जगजीत सिंह जी, देखा जाए तो यह सारे पास इस कवर किया है, कि खेती हैगी है और ये किवें कीती जाती है? ये मिर्च की खेती है जी, तो जिहड़ा उपरों इहनू कवर करन दा तरीका ये सियाल दे विच इहनू ठंड तो बचाउण वास्ते ते भी जो ग्रोथ करती रहे इस करके इहनू ढकिया जांदा, क्योंकि ये मिर्च जिहड़ी खेती है ये अपनी जिहड़ी लुधियाणा यूनिवर्सिटी है उहनां दी रिकमेंडेशन है कि फरवरी दे विच ट्रांसप्लांटिंग करके उहनू उदों लाओ, पर फिरोजपुर दा इक्को एरिया वा जिहनू कह सकदे वी ये आउट सीजन दे विच मिर्च तैयार करदा है। ठीक है, इन पॉलीथीन लाने का मेन मोटिव है एक तो कोहरे तो बचना बचाया जाए, ठीक है, एक केंद्र जी ग्रोथ जिम्मे नॉर्मल जिम्मे गर्मी के होंगी जिम्मे फरवरी में ला दिए तो इनकी ग्रोथ आराम ना होंगी है भी बिना पॉलीथीन, इनकी ग्रोथ में वधाने वास्ते भी रैगूलर चलती जाए सियाल इनू जो टैंपरेचर जो गर्मी वाला मिले इस करके वरत्या जाता है। हाँ जी, फिरोजपुर की जो असी एरिए गल करते हैं तो फिरोजपुर का किन्ना एरिया होगा जरा शिमला मिर्च की जो असी गल कर लिए या हरी मिर्च की गल कर लिए लंबी मिर्च की गल कर लिए कि इस मिर्च का करते हैं जो फिरोजपुर के जी लंबी मिर्च है जिन्होंने कह दें आप ये तकरीबन 20 तो 25 तो लैके 25 हज़ार किला जरा करीब करीब हैगा रकबा हरी मिर्च का, जो शिमला का वह 15,000 कह सकते भी एकड़ हैगा वा फिरोजपुर के। हाँ जी, तो ये कितने कितने जाती हैगी है? ये मेनली जी गुजरात महाराष्ट्र MP हो गया, राजस्थान हो गया, JNK हो गया जी, दिल्ली जाती है जी, लोकल जो पंजाब के जो शहर है जो हाई फरवरी वाली जो नहीं चलती उदो लोकल पंजाब के शहर भी जाती है। हाँ जी, देखा जाए तो कितनी मेहनत लगती है क्योंकि जो एक किदा लगाई किदा जाती हैगी है? देखो इनकी जी इन लाने का जो तरीका है ना ये सारे पंजाब नो अलग आई फिरोजपुर का, ठीक है, जिस तरह लुधियाना यूनिवर्सिटी रिकमेंडेशन करती है इन 2.5 फुट के खेल पाओ,
ਸਾਡੇ ਕੀ ਆ ਵੀ ਸਾਡੇ ਇੱਥੋਂ ਦੀ ਥਿਊਰੀ ਕੀ ਆ ਵੀ 3.5 ਫੁੱਟ 'ਤੇ ਖੇਲ ਤੋਂ ਖੇਲ ਰੋਹ ਤੋਂ ਰੋਹ ਪਾਈ ਲਾਈ ਜਾਂਦੀ ਹੈ ਜੀ, ਪਾਈ ਜਾਂਦੀ ਆ। ਇਹਦੇ ਵਿੱਚ ਕੀ ਆ ਤਕਰੀਬਨ 14,000 ਪਲਾਂਟ ਜਿਹੜਾ ਨਾ ਜੀ, 13,000-14,000 ਪਲਾਂਟ ਜਿਹੜਾ ਨਰਸਰੀ ਆ ਜੀ, ਉਹ ਇਹਦੇ 'ਚ ਟਰਾਂਸਪਲਾਂਟਿੰਗ ਕੀਤੀ ਜਾਂਦੀ ਜਿਹੜੀ ਨਵੰਬਰ ਦੇ ਫਸਟ ਵੀਕ 'ਚ ਟਰਾਂਸਪਲਾਂਟਿੰਗ ਹੁੰਦੀ ਆ ਜੀ। ਇਹਦਾ ਢੁੱਕਵਾਂ ਟਾਈਮ ਜਿਹੜਾ ਨਵੰਬਰ ਦਾ ਫਸਟ ਵੀਕ ਆ ਜੀ, ਉਸ ਦੇ ਨਾਲ ਹੀ ਮੁੜਕੇ ਇਹਨੂੰ ਪੋਲੀਥੀਨ ਜਿਹੜਾ ਉਹ ਦਸੰਬਰ ਦੇ ਤਕਰੀਬਨ ਸ਼ੁਰੂ ਕਰ ਦਿੱਤਾ, ਦਸੰਬਰ ਤੋਂ ਪਹਿਲਾਂ ਨਵੰਬਰ ਦੇ ਵਿੱਚ ਹੀ ਕਰੀਬ ਸ਼ੁਰੂ ਕਰ ਦਈਦਾ ਪੋਲੀਥੀਨ ਜਿਹੜਾ ਉੱਪਰ ਕਵਰ ਕਰਨਾ ਜੀ। ਕਿੰਨਾ ਸਮਾਂ ਲੱਗ ਜਾਂਦਾ ਇਹ? ਤਕਰੀਬਨ 5 ਮਹੀਨੇ ਦੀ ਫਸਲ ਆ, ਜਦੋਂ ਲਾਉਣ ਤੋਂ ਬਾਅਦ ਜਦੋਂ ਹਾਰਵੈਸਟ, ਜਦੋਂ ਫਰੂਟਿੰਗ ਆਉਂਦੀ ਆ, ਫਰੂਟਿੰਗ ਇਹਦੀ ਅਪ੍ਰੈਲ 'ਚ ਆਉਂਦੀ ਹੈ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਅਤੇ ਮਾਰਚ, ਇਹ 3-5 ਮਹੀਨੇ ਇਹਨੂੰ ਗਰੋਥ ਵਾਸਤੇ ਚਾਹੀਦੇ ਆ, ਗਰੋਥ ਕਰਦੀ ਆ, ਠੀਕ ਹੈ, ਤਾਂ ਅਪ੍ਰੈਲ ਦੇ ਫਸਟ ਵੀਕ 'ਚ ਇਹਦੀ ਪਿਕਿੰਗ ਆ ਜਾਂਦੀ ਆ, ਹਾਰਵੈਸਟਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਤਾਂ ਧਿਆਨ ਕਿੰਨਾ ਕੁ ਰੱਖਣਾ ਪੈਂਦਾ ਹੈਗਾ? ਧਿਆਨ ਦੇਖੋ ਜਿਸ ਤਰ੍ਹਾਂ ਬੱਚੇ ਦਾ ਧਿਆਨ ਰੱਖਦੇ ਆ, ਸਮਝ ਲਓ ਬੱਚੇ ਆ ਜੀ, ਇਹਨਾਂ ਨੂੰ ਸੁਬਾਹ ਆਉਣਾ ਪੈਂਦਾ, ਖੇਤ ਆਉਣਾ ਪੈਂਦਾ, ਇਹਨਾਂ ਨਾਲ ਗੱਲਾਂ ਕਰਨੀਆਂ ਪੈਂਦੀਆਂ ਜੀ, ਇਹਨਾਂ ਨੂੰ ਪੁੱਛਣਾ ਪੈਂਦਾ ਕੀ ਹਾਲ ਚਾਲ ਆ, ਇਹ ਸਾਨੂੰ ਦੱਸਦੇ ਆ ਵੀ ਇਹਨਾਂ ਦਾ ਹਾਲ ਚਾਲ ਕੀ ਆ, ਸਾਨੂੰ ਵੀ ਪਤਾ ਹੁੰਦਾ ਵੀ ਇਹ ਕੀ ਕਾ ਹੋ ਗਿਆ ਇਹਨੂੰ ਅੱਜ, ਵੀ ਸਹੀ ਆ ਕਿ ਖਰਾਬ ਆ, ਕੀ ਨਹੀਂ ਹੈਗਾ, ਸਭ ਕੁਝ ਦੱਸਦੇ ਆ ਜੀ। ਹਾਂਜੀ, ਪਾਣੀ ਵੀ ਲਾਉਣਾ ਪੈਂਦਾ? ਹਾਂਜੀ ਹਾਂਜੀ, ਪਾਣੀ ਰੈਗੂਲਰ ਸਿਆਲ ਦੇ ਵਿੱਚ ਜਿਵੇਂ ਤੁਸੀਂ ਮੰਨ ਕੇ ਚਲੋ ਮਹੀਨੇ ਦੇ 1 ਜਾਂ 2, ਅਤੇ ਜਦੋਂ ਗਰਮੀ ਆ ਜਾਂਦੀ ਆ, ਠੀਕ ਹੈ, ਮਈ ਦਾ ਮਹੀਨਾ, ਅਪ੍ਰੈਲ ਦਾ ਐਂਡ ਸ਼ੁਰੂ, ਗਰਮੀ ਜ਼ਿਆਦਾ ਹੋ ਜਾਂਦੀ ਆ, ਉਦੋਂ ਹਰ 3 ਦਿਨ ਪਾਣੀ ਇਹਨਾਂ ਨੂੰ ਜ਼ਰੂਰਤ ਪੈਂਦੀ। ਕਿੰਨੇ ਏਕੜ ਦੇ ਵਿੱਚ ਤੁਸੀਂ ਜਿਹੜੀ ਹੈ ਹਰੀ ਮਿਰਚ ਜਿਹੜੀ ਆ ਉਹ ਲਗਾਉਂਦੇ ਹੋ? ਸ਼ਿਮਲਾ ਮਿਰਚ ਦੀ ਅਸੀਂ ਗੱਲ ਕਰ ਲਈ ਤਾਂ ਉਹ ਲਗਾਉਂਦੇ ਹੋ ਕਿੰਨੇ ਏਕੜ ਦੇ ਵਿੱਚ? ਤਕਰੀਬਨ 85 ਤੋਂ ਲੈ ਕੇ 90 ਏਕੜ ਹੈ, 90 ਏਕੜ ਜਿਵੇਂ ਹੈਗਾ ਇਹ ਰਕਬਾ ਮਿਰਚ ਦਾ, ਜਿਹੜਾ ਲੰਬੀ ਮਿਰਚ ਦਾ ਰਕਬਾ ਸਾਡੇ ਕੋਲ। ਕਿੰਨੀ ਦੇਰ ਤੋਂ ਕਰ ਰਹੇ ਹੋ ਇਹ? ਦੇਖੋ ਜਿਹੜਾ ਮੈਂ ਇਸ ਇਨਵੋਲਵਮੈਂਟ ਦੇ ਕੰਮ ਦੇ ਵਿੱਚ 20 ਸਾਲ ਤੋਂ ਆਈ, ਤਾਂ ਜਿਹੜੇ ਸਾਡੇ ਜੇ ਫਾਦਰ ਸਾਹਿਬ ਸਰਦਾਰ ਦਲਵੀਰ ਸਿੰਘ ਜੁਣੀ ਓਨਰ ਨੇ, ਠੀਕ ਹੈ, ਉਹਨਾਂ ਨੂੰ ਤਕਰੀਬਨ 45 ਤੋਂ 50 ਸਾਲ ਹੋ ਚੱਲੇ ਇਸ ਖੇਤੀ ਦੇ ਵਿੱਚ। ਹਾਂਜੀ, ਉਹਨਾਂ ਤੋਂ ਅਸੀਂ ਸਾਰੀ ਗਾਈਡਲਾਈਨਸ ਲੈ ਕੇ ਸਿੱਖਿਆ ਹੋਇਆ ਜੀ। ਹਰੀ ਮਿਰਚ ਨੂੰ ਕਿੰਨੇ ਸਾਲ ਹੋ ਗਏ? ਹਰੀ ਮਿਰਚ ਨੂੰ ਦੇਖੋ ਸਾਡੀ ਸੂਰਤ ਤੋਂ ਪਹਿਲਾਂ ਦੀ ਲੱਗ ਰਹੀ ਹੈ, ਕਾਫੀ ਪੁਰਾਣਾ ਫਿਰੋਜ਼ਪੁਰ ਦੀ ਬੈਲਟ ਹੈ ਜਿਹੜੀ ਲੱਗ ਰਹੀ, ਪਹਿਲਾਂ ਛੋਟੇ ਰਕਬੇ 'ਤੇ ਸੀ, ਠੀਕ ਹੈ, ਉਦੋਂ ਪੋਲੀਥੀਨ ਯੂਜ਼ ਨਹੀਂ ਹੁੰਦਾ ਸੀ, ਲਸਣ ਦੇ ਵਿੱਚ ਇੰਟਰਕ੍ਰੋਪਿੰਗ ਲਸਣ ਮਟਰ ਦੀ ਕਰਦੇ ਸੀ, ਖਿੜਕੇ ਕਰਦੇ, ਪਰ ਹੁਣ ਕੀ ਆ ਵੀ ਹੁਣ ਰਕਬਾ ਉਹ ਦਿਨੋਂ ਦਿਨ ਰਕਬਾ ਬਹੁਤ ਜ਼ਿਆਦਾ ਵੱਡਾ ਹੁੰਦਾ ਜਾਂਦਾ ਸੀ। ਹਾਂਜੀ, ਹੁਣ ਤਾਂ ਕਿੰਨੇ ਕੁ ਪੈਸੇ ਬਚ ਜਾਂਦੇ ਹੈਗੇ? ਦੇਖੋ ਜਿਹੜੀ ਇਹਦੀ ਐਵਰੇਜ, ਜਦੋਂ ਆਪਾਂ 5 ਸਾਲ ਦੀ ਐਵਰੇਜ ਗਿਣ ਲਈਏ ਨਾ, ਜਿਹੜੀ ਕੈਲਕੂਲੇਸ਼ਨ ਕਰ ਲਈਏ, ਹਾਂ ਰੈਗੂਲਰ, ਜਦੋਂ ਇਹ ਦੇਖੋ ਹਰ ਸਾਲ ਆਪਾਂ ਇਹ ਗਿਣਿਆ ਨਹੀਂ ਜਾ ਸਕਦਾ, ਐਵਰੇਜ ਇੱਕ ਸਾਲ 'ਚ ਨਹੀਂ ਨਿਕਲਦੀ, ਕਿਸੇ ਸਾਲ ਵੀ ਹੈ ਤਾਂ ਆਪਾਂ ਨੂੰ 2-2.5 ਲੱਖ ਰੁਪਈਆ ਵੀ ਬਾਜਦਾ ਵਾ, ਕਿਸੇ ਸਾਲ 80-90 ਹਜ਼ਾਰ ਬਾਜਦਾ ਵਾ, ਠੀਕ ਹੈ, ਇਹਦੀ ਐਵਰੇਜ ਜਿਹੜੀ ਨਾ ਤਕਰੀਬਨ 1.5 ਲੱਖ ਰੁਪਈਆ ਨਾ, 1.25-1.5 ਲੱਖ ਰੁਪਈਆ ਐਵਰੇਜ ਗਿਣ ਲਓ 5 ਸਾਲ ਦੀ ਜਦੋਂ ਗਿਣੀ ਜਾਵੇ। ਹਾਂ, ਸਾਲ ਦੀ ਮਤਲਬ 1 ਕਿੱਲੇ ਦੀ 1.5 ਲੱਖ ਰੁਪਈਆ? ਹਾਂ, 1.25-1.5 ਲੱਖ ਰੁਪਈਆ ਹੈਗੀ ਹੈ। ਹਾਂਜੀ, ਮਤਲਬ ਲਾਹੇਵੰਦ ਆਪਾਂ ਕਹਿ ਸਕਦੇ ਕਿ ਕਿਸਾਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਹੈਗਾ। ਚਾਹੀਦਾ ਹੀ ਆਉਣਾ ਚਾਹੀਦਾ, ਬਿਲਕੁਲ, ਅਸੀਂ ਤਾਂ ਕਿਸਾਨਾਂ ਕਹਿੰਦੇ ਹਾਂ ਵੀ ਆਓ ਵੀ ਆ ਕਣਕ ਦੇ ਧੰਦੇ ਤੋਂ ਛੱਡੋ, ਕਿਉਂਕਿ ਕਣਕ ਦੇਖੋ ਆਪਣੇ ਘਰ ਦੀਆਂ ਜ਼ਰੂਰਤਾਂ ਅੱਜ ਦੇ ਟਾਈਮ 'ਚ ਨਹੀਂ ਪੂਰੀਆਂ ਕਰ ਰਹੀ, ਠੀਕ ਹੈ, ਕਣਕ ਜਿਹੜੀ ਹੁਣ 6 ਮਹੀਨੇ ਦੀ ਫਸਲ ਆ ਜੀ, ਠੀਕ ਹੈ, ਇਹਦੀ ਇਨਕਮ ਉਹ 35,000-30,000 ਰੁਪਈਏ ਤੋਂ ਵੱਧ ਦੀ ਨਹੀਂ ਵੱਧ ਰਹੀ, ਠੀਕ ਹੈ, ਅਤੇ ਜ਼ਿਮੀਂਦਾਰਾਂ ਦੇ ਪੈਸੇ ਨਹੀਂ ਪੂਰੇ ਹੁੰਦੇ, ਜ਼ਿਮੀਂਦਾਰ ਵਿਚਾਰੇ ਲੋਸ 'ਚ ਜਾਂਦੇ ਆ, ਕਰਜ਼ਾ ਹੋਣਾ ਸਿਰ, ਉਹ ਸਾਰਾ ਇਸੇ ਚੀਜ਼ ਨੂੰ ਕਰਦੀ ਆ ਵੀ ਕਣਕ ਨਾਲ ਪੈਸੇ ਨਾ ਪੂਰੇ ਹੋਣੇ, ਠੀਕ ਹੈ ਨਾ, ਉਹ ਇਸੇ ਕਾਰਨ ਕਰਕੇ ਆ ਜੀ। ਹਾਂਜੀ, ਅਸੀਂ ਤਾਂ ਜ਼ਿਮੀਂਦਾਰਾਂ ਨੂੰ ਕਹਿੰਦੇ ਵੀ ਵੱਧ ਤੋਂ ਵੱਧ ਆਓ ਸਿੱਖੋ, ਜਿਹੜੇ ਜ਼ਿਮੀਂਦਾਰ ਕੋਈ ਪੁਰਾਣੇ ਕਰ ਰਹੇ ਨੇ ਉਹਨਾਂ ਕੋਲ ਆਓ, ਉਹਨਾਂ ਕੋਲ ਭਰਾਵਾਂ ਤਰ੍ਹਾਂ ਆਓ, ਉਹਨਾਂ ਕੋਲ ਗਾਈਡਲਾਈਨਸ ਲਵੋ, ਉਹਨਾਂ ਕੋਲ ਸਿੱਖੋ ਵੀ ਕਿਸ ਤਰ੍ਹਾਂ ਖੇਤੀ ਹੋ ਰਹੀ ਹੈ, ਕਰੋ, ਠੀਕ ਹੈ, ਰੱਬ ਨੇ ਆਪਾਂ ਨੂੰ ਬਖਸ਼ ਦਿੱਤੀ ਹੈ, ਜ਼ਮੀਨ ਬਹੁਤ ਚੰਗੀ ਫਿਰੋਜ਼ਪੁਰ ਦੀ ਆਈ, ਫਿਰੋਜ਼ਪੁਰ ਦੀ ਜ਼ਮੀਨ ਵੀ ਚੰਗੀ ਆ, ਸਭ ਤੋਂ ਮੇਨ ਬੈਨੀਫਿਟ ਫਿਰੋਜ਼ਪੁਰ ਨੂੰ ਕੀ ਆ ਵੀ ਇੱਥੇ ਲੇਬਰ ਦੀ ਕਮੀ ਨਹੀਂ ਹੈਗੀ, ਬਾਕੀ ਜਿਹੜੀਆਂ ਜਿੰਨੀਆਂ ਸਟੇਟਾਂ ਜਿਹੜੀਆਂ ਪੰਜਾਬ ਦੀਆਂ ਨੇ ਉੱਥੇ ਮੇਜਰ ਪ੍ਰੋਬਲਮ ਲੇਬਰ ਦੀ ਹੈ, ਜ਼ਮੀਨਾਂ ਵੀ ਚੰਗੀਆਂ ਵਾ, ਆਪਣੇ ਨਵੇਂ ਜ਼ਮੀਨਾਂ ਕਈ ਸਟੇਟਾਂ ਦੀਆਂ ਚੰਗੀਆਂ, ਪਰ ਉੱਥੇ ਕੀ ਆ ਵੀ ਉੱਥੇ ਲੇਬਰ ਨਹੀਂ ਹੈਗੀ, ਆਪਣੇ ਲੇਬਰ ਦੀ ਕੋਈ ਕਮੀ ਨਹੀਂ, ਲੇਬਰ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਫਿਰੋਜ਼ਪੁਰ ਨੂੰ ਨਾ ਇੱਕ ਬਖਸ਼ ਆ ਜੀ ਇਹ ਪਰਮਾਤਮਾ ਵੱਲੋਂ, ਜ਼ਮੀਨ ਚੰਗੀ ਆ, ਦਰਿਆਈ ਜ਼ਮੀਨਾਂ ਨੇ, ਠੀਕ ਹੈ, ਉੱਪਰੋਂ ਲੇਬਰ ਦਾ, ਕਿਉਂਕਿ ਜਿਹੜੇ ਮਿਰਚ ਦੇ ਵਿੱਚ ਨਾ ਜਿਸ ਤਰ੍ਹਾਂ ਸਾਡੇ ਕੋਲ ਜੇ 90 ਏਕੜ ਨਾ, ਸਾਨੂੰ ਤਕਰੀਬਨ 250 ਤੋਂ ਲੈ ਸਾਨੂੰ ਤਕਰੀਬਨ 300-100 ਜਿਹੜਾ ਜੀ ਹੈ ਨਾ ਡੇਲੀ ਸਾਨੂੰ ਚਾਹੀਦਾ, ਸਾਨੂੰ 90 ਏਕੜ ਤੋੜਨ ਵਾਸਤੇ ਸਾਨੂੰ 300-250 ਤੋਂ ਲੈ ਕੇ 300 ਜੀ ਸਾਨੂੰ ਡੇਲੀ ਚਾਹੀਦਾ ਵਾ, ਜਿਹੜਾ ਸਾਨੂੰ ਬਹੁਤ ਵਧੀਆ ਮਿਲਦਾ ਵਾ, ਲੇਬਰ ਹੁੰਦੀ ਆ, ਕੰਮ ਕਰਦੀ ਆ, ਤਕਰੀਬਨ ਉਹਨਾਂ ਨੇ ਜਿਹੜੀ ਐਵਰੇਜ 300-350 ਰੁਪਈਆ ਅੱਜ ਦਿਹਾੜੀ ਪਰ ਜਨਾਨੀ ਹੋਵੇ ਜਾਂ ਬੰਦਾ ਹੋਵੇ ਪੈਸੇ ਬਣਾ ਕੇ ਜਾਂਦੇ ਆ, ਲੈ ਕੇ ਜਾਂਦੇ ਆ। ਹਾਂਜੀ, ਤਾਂ ਬਿਲਕੁਲ, ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਹੈ। ਕਿੰਨੇ ਕਿੱਲਿਆਂ 'ਚ ਤੁਸੀਂ ਵੀ ਇਹ ਜਿਹੜੀ ਹੈ ਹਰੀ ਮਿਰਚ ਦੀ ਜਿਹੜੀ ਖੇਤੀ ਕਰਦੇ ਹੋ? ਮੈਂ ਤਕਰੀਬਨ 15 ਕਿੱਲਿਆਂ ਦੇ ਵਿੱਚ ਕਰਦਾ ਪਿਆ ਖੇਤੀ ਮਿਰਚ ਦੀ। ਤਾਂ ਕਿੰਨੀ ਕੁ ਲਾਹੇਵੰਦ ਹੈਗੀ ਹੈ ਇਹ? ਲਾਹੇਵੰਦ ਤਾਂ ਦੇਖੋ ਜੀ, ਹਾਂ ਵੀ ਇਹਦੇ ਵਿੱਚ, ਹਾਂ ਵੀ ਫਾਰਮਰ ਭੁੱਖਾ ਨਹੀਂ ਮਾਰ ਸਕਦਾ, ਕਿਉਂਕਿ ਫਾਰਮਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਕਹਿ ਦਈਏ ਹਾਂ ਵੀ ਕਣਕ ਝੋਨੇ ਦੇ ਵਿੱਚ, ਹਾਂ ਵੀ ਫਾਰਮਰ ਨੂੰ ਪ੍ਰੋਪਰ ਹਾਂ ਵੀ ਮਿਲ ਰਿਹਾ ਇਨਕਮ ਦਾ ਸੋਰਸ, ਅਤੇ ਇਹਦੇ ਵਿੱਚ ਕੀ ਆ, ਹਾਂ ਵੀ ਆਪਦਾ ਪ੍ਰੋਪਰ, ਹਾਂ ਵੀ ਬੱਚਿਆਂ ਦਾ ਵੀ ਦੇਖ ਸਕਦਾ, ਬੱਚਿਆਂ ਦਾ ਫਿਊਚਰ ਵਾਸਤੇ ਵੀ ਸੇਵਿੰਗ ਵੀ ਕਰ ਸਕਦਾ, ਇੰਨਾ ਹਾਂ ਵੀ ਇਹ ਮਿਰਚ ਦਾ ਬੈਨੀਫਿਟ ਹੈਗਾ। ਹੋਰ ਕਿਸਾਨਾਂ ਨੂੰ ਕੀ ਤੁਸੀਂ ਕਹਿੰਦੇ ਹੈਗੇ? ਇਹ ਤਾਂ ਦੇਖੋ ਜੀ, ਹਾਂ ਵੀ ਹਰੇਕ ਆਪਾਂ ਤਾਂ ਇਹੀ ਕਹਿੰਦੇ ਹਾਂ ਕਿ ਹਰੇਕ ਫਾਰਮਰ ਲਾਵੇ, ਕਿਉਂਕਿ
ਕਿੰਨਾ ਕੁ ਏਰੀਆ ਜਿਹੜਾ ਹੈ ਇਹ ਜਿਹੜਾ ਸ਼ਿਮਲਾ ਮਿਰਚ ਔਰ ਹਰੀ ਮਿਰਚ ਦਾ ਕਰਦੇ ਹੈਗੇ ਆ ਕਿਸਾਨ? ਆ ਕਿਸਾਨਾਂ ਨੇ ਬੜਾ ਕਲੀਅਰ ਕੱਟ ਦੱਸਿਆ ਤੁਹਾਨੂੰ ਜੀ, ਨੀਅਰ ਅਬਾਊਟ 25,000 ਕਿੱਲਾ ਜਿਹੜਾ ਦੱਸਿਆ ਇਹਨਾਂ ਨੇ ਹਰੀ ਮਿਰਚ ਦਾ, ਅਤੇ 15,000 ਕਿੱਲਾ ਜਿਹੜਾ ਹੈਗਾ ਸ਼ਿਮਲਾ ਮਿਰਚ ਦਾ। ਐਗਜੈਕਟ ਫਿਗਰ ਇਹੀ ਹੋਏਗੀ, ਕੋਈ ਥੋੜ੍ਹਾ ਬਹੁਤ ਉੱਪਰ ਹੋ ਸਕਦਾ ਹੈਗਾ। ਅਤੇ ਕਿਸਾਨ ਜਿਹੜੇ ਹੈਗੇ ਨੇ ਇਸ ਏਰੀਏ ਦੇ ਬਹੁਤ ਮਿਹਨਤੀ ਕਿਸਾਨ ਹੈਗੇ ਨੇ, ਤੁਸੀਂ ਦੇਖਿਆ ਹੋਏਗਾ ਕਿ 90 ਏਕੜ ਜਿਹੜਾ ਇਹ ਕਿਸਾਨ ਸੰਭਾਲ ਰਿਹਾ ਹੈ। ਅਤੇ 90 ਏਕੜ ਆਪਾਂ ਨੂੰ ਲੱਗਦਾ ਕਿ ਕੋਈ ਘੱਟ ਰਕਬਾ ਨਹੀਂ ਹੁੰਦਾ ਗਾ, ਬਹੁਤ ਰਕਬਾ ਹੁੰਦਾ ਹੈ। ਆਪਾਂ 2-3 ਕਿੱਲਿਆਂ ਵਿੱਚ ਹੁੰਦੇ ਘਰ ਬਣੇ ਹੁੰਦੇ, ਅਤੇ 90 ਏਕੜ ਜਿਹੜੀ ਬਹੁਤ ਮਤਲਬ ਬਹੁਤ ਵੱਡੇ ਲੈਵਲ ਦੇ ਵਿੱਚ ਹੁੰਦੀ ਹੈ, ਅਤੇ ਉਹਨਾਂ ਨੂੰ ਸੰਭਾਲਣਾ ਕੋਈ ਸੌਖਾ ਨਹੀਂ ਗਾ। ਅਤੇ ਬਾਕੀ ਇਹਨਾਂ ਦੀ ਜਿਹੜਾ ਹਾਰਡ ਵਰਕ ਹੈ, ਇਹਨਾਂ ਨੂੰ ਸਲੂਟ ਹੈ। ਤਾਂ ਇਹ ਜਿਹੜੀ ਕਿੱਥੇ ਕਿੱਥੇ ਜਾਂਦੀ ਹੈਗੀ ਹੈ, ਇਹ ਮਾਰਕੀਟਿੰਗ ਕਿੱਦਾਂ ਕਰਦੇ ਹੋ ਫਿਰ ਜਿਵੇਂ ਤੁਹਾਡੇ ਕੋਲ ਲੈ ਕੇ ਕਿਸਾਨ ਆ ਗਏ, ਫਿਰ ਤੁਸੀਂ ਅੱਗੇ ਕਿੱਥੇ? ਇਹ ਸਰ ਜਦੋਂ ਕਿਸਾਨ ਮੇਰੇ ਕੋਲ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਨਿਲਾਮੀ ਹੁੰਦੀ ਇਹਨਾਂ ਦੇ ਮਾਲ ਦੀ, ਪ੍ਰੋਪਰ ਵੇ ਇਹਨਾਂ ਨਿਲਾਮੀ ਹੁੰਦੀ ਹੈ ਕਿ ਜਿੰਨੇ ਵੀ ਕਿਸਾਨ ਮੰਡੀ ਵਿੱਚ ਮਾਲ ਲੈ ਕੇ ਆਏ ਉਹਨਾਂ ਦੀ ਆਕਸ਼ਨ ਹੋਏਗੀ, ਨਿਲਾਮੀ ਹੋਏਗੀ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਗੱਡੀਆਂ ਲੋਡ ਕਰਕੇ ਪੰਜਾਬ, ਹਰਿਆਣਾ, ਰਾਜਸਥਾਨ, ਮਹਾਰਾਸ਼ਟਰ, MP, ਆਲ ਓਵਰ ਇੰਡੀਆ, ਇਹ ਮਤਲਬ ਤੁਸੀਂ ਕਹੋ ਇਹ ਕਵਰ ਕਰਨਗੇ। ਤਾਂ ਫਾਇਦੇਮੰਦ ਹੈ? ਦੇਖੋ ਇਹ ਬਿਜ਼ਨਸ ਜਿਹੜਾ ਕੋਈ ਵੀ ਹੈਗਾ, ਉਹ ਪ੍ਰੋਫਿਟ ਲੋਸ ਤਾਂ 2 ਪਾਰਟ ਹੁੰਦੇ ਨੇ, ਕਿਸੇ ਸਾਲ ਪ੍ਰੋਫਿਟ ਹੋ ਗਿਆ, ਕਿਸੇ ਸਾਲ ਲੋਸ ਵੀ ਹੋ ਗਿਆ, ਇਹ ਪਲੱਸ ਮਾਈਨਸ ਚੱਲਦੇ ਰਹਿੰਦੇ ਨੇ। ਕਿ ਪਰ ਦੇਖੋ ਇੱਕ ਇਹਨਾਂ ਦਾ ਧੰਦਾ ਹੈ, ਇਹਨਾਂ ਨੇ ਇਹ ਕਰਨਾ ਹੀ ਕਰਨਾ ਹੈ, ਠੀਕ ਹੈ ਨਾ। ਜੋ ਮੇਰਾ ਧੰਦਾ ਮੈਂ ਕਰਾਂਗਾ, ਭਾਵੇਂ ਉਹਦੇ 'ਚ ਲੋਸ ਹੋਵੇ ਜਾਂ ਪ੍ਰੋਫਿਟ ਹੋਵੇ, ਜਾਂ ਇਹੀ ਸੇਮ ਇਹਨਾਂ ਨਾਲ ਹੈਗਾ ਕਿ ਇਹਨਾਂ ਨੇ ਇਹ ਜਿਹੜਾ ਹੈਗਾ ਮਿਰਚ ਲਗਾਉਣੀ ਲਗਾਉਣੀ ਹੈ। ਤਾਂ ਕਿਸਾਨ ਕਰ ਰਹੇ, ਕਾਫੀ ਕਰ ਰਹੇ ਇਹ ਲਈ ਖੇਤੀ ਦੇ ਲਈ? ਹਾਂ ਦੇਖੋ 25,000 ਜਾਂ ਕਿੱਲਾ ਜਿਹੜਾ ਬਹੁਤ ਵੱਡੀ ਏਰੀਆ ਹੁੰਦਾ ਕਿ ਕਰ ਰਹੇ ਨੇ, ਤਾਂ ਹੀ ਇੰਨਾ ਰਕਬਾ ਲੱਗ ਰਿਹਾ। ਕਾਰਨ ਕੀ ਸਮਝਦੇ ਹੋ ਕਿ ਇਸ ਏਰੀਏ ਦੇ ਵਿੱਚ ਇੰਨਾ ਰਕਬਾ ਲੱਗ ਰਿਹਾ ਹੈਗਾ? ਕਾਰਨ ਇਹੀ ਹੈ ਕਿ ਇੱਥੋਂ ਦੀ ਖੇਤੀ ਬਹੁਤ ਉਪਜਾਊ ਹੈ, ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਹੈਗੀ। ਉਸ ਤੋਂ ਬਾਅਦ ਜਿਹੜੇ ਇਸ ਇਲਾਕੇ ਦੇ ਜਿਹੜੇ ਹੈਗੇ ਨਾ ਕਿਸਾਨ, ਬਹੁਤ ਮਿਹਨਤ ਵਾਲੇ ਹੈਗੇ ਨੇ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿਵੇਂ ਦੱਸ ਰਹੇ ਸੀਗੇ ਕਿ ਬੱਚਿਆਂ ਤਰ੍ਹਾਂ ਪਾਲਣਾ ਪੈਂਦਾ ਇਹਨਾਂ ਨੂੰ, ਤਾਂ ਹੀ ਜਾ ਕੇ ਇਹਨਾਂ ਦਾ ਜਿਹੜਾ ਹੁੰਦਾ ਹੈ ਸਕਸੈਸਫੁਲ ਇਹ ਹੋ ਪਾਉਂਦਾ। ਤਾਂ ਬਿਲਕੁਲ ਮਿਹਨਤ ਕਾਫੀ ਲੱਗਦੀ ਹੈਗੀ ਹੈ ਇਸ ਮਿਰਚ ਨੂੰ ਬਣਾਉਣ ਲੱਗਿਆਂ ਜਦੋਂ ਇਹਦੀ ਕਰਦੇ, ਪਰ ਫਾਇਦੇਮੰਦ ਹੈਗੀ ਹੈ, ਫਾਇਦੇਮੰਦ ਧੰਦਾ ਹੈਗਾ। ਅਤੇ ਕਿਸਾਨਾਂ ਨੂੰ, ਹੋਰ ਵੀ ਕਿਸਾਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਹੈਗਾ, ਜਿਹੜੇ ਫਸਲੀ ਚੱਕਰ ਹੈਗਾ ਉਸ ਤੋਂ ਬਾਹਰ ਨਿਕਲ ਕੇ ਦੂਸਰੀ ਫਸਲਾਂ ਦੇ ਵਿੱਚ ਵੀ ਆਉਣਾ ਚਾਹੀਦਾ, ਸਬਜ਼ੀਆਂ ਲਗਾਉਣੀਆਂ ਚਾਹੀਦੀਆਂ ਹੈਗੀਆਂ। ਤਾਂ ਜਿੱਦਾਂ ਫਿਰੋਜ਼ਪੁਰ ਏਰੀਏ ਦੇ ਵਿੱਚ ਜਿਹੜਾ ਰਕਬਾ ਦੱਸਿਆ ਹੈਗਾ ਕਿ 35,000-40,000, ਜਿਸ ਦੇ ਵਿੱਚ ਹਰੀ ਮਿਰਚ ਅਤੇ ਸ਼ਿਮਲਾ ਮਿਰਚ ਲੱਗ ਰਹੀ ਹੈਗੀ ਹੈ। ਜੇ ਹਰੀ ਮਿਰਚ ਜੇ ਕਿਸੇ ਦੀ ਨਹੀਂ ਵਿਕ ਰਹੀ ਤਾਂ ਉਸਨੂੰ ਲਾਲ ਕਰਕੇ ਮਿਰਚ ਨੂੰ ਵੇਚਿਆ ਜਾ ਰਿਹਾ ਹੈਗਾ, ਤਾਂ ਇੱਕ ਲਾਹੇਵੰਦ ਧੰਦਾ ਜਿਹੜਾ ਉਹ ਦੱਸਿਆ ਜਾ ਰਿਹਾ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, ਲਿਵਿੰਗ ਨਿਊਜ਼ ਪੰਜਾਬ, ਫਿਰੋਜ਼ਪੁਰ।